Please subscribe our channel for latest updates. ਲੁਧਿਆਣਾ ਪੁਲਿਸ ਕਮਿਸ਼ਨਰੇਟ ਨੇ ਜਾਲੀ ਦਸਤਾਵੇਜ਼ਾਂ ਦੇ ਆਧਾਰ ਤੇ ਬੈਂਕਾਂ ਤੋਂ ਵਹੀਕਲ ਫਾਈਨਾਂਸ ਕਰਵਾ ਕੇ ਬੈਂਕਾਂ ਤੇ ਭੋਲੇ ਭਾਲੇ ਲੋਕਾਂ ਦੇ ਨਾਲ ਧੋਖਾਧੜੀ ਕਰਨ ਵਾਲੇ ਇੱਕ ਵੱਡੇ ਗਿਰੋਹ ਦਾ ਪਰਦਾਫਾਸ਼ ਕਰਕੇ ਚਾਰ ਲੋਕਾਂ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਹੈ ਜਦਕਿ ਇਸ ਗਿਰੋਹ ਦੇ ਚਾਰ ਹੋਰ ਮੈਂਬਰ ਹਜੇ ਫਰਾਰ ਨੇ ਪੁਲਿਸ ਨੇ ਇਹਨਾਂ ਦੇ ਕਬਜ਼ੇ ਤੋਂ 37 ਵਹੀਕਲ ਬਰਾਮਦ ਕੀਤੇ ਨੇ ਜਿਨ੍ਹਾਂ ਦੀ ਕੀਮਤ ਲਗਭਗ 22,20,000 ਰੁਪਏ ਹੈ ਲੁਧਿਆਣਾ ਪੁਲਿਸ ਨੇ ਚਾਰ ਲੋਕਾਂ ਨੂੰ ਅਰੈਸਟ ਕੀਤਾ ਹੈ ਜਿਨ੍ਹਾਂ ਕੋਲੋਂ 37 ਵਹੀਕਲਸ ਮੋਟਰਸਾਈਕਲ ਸਕੂਟਰ ਬਰਾਮਦ ਕੀਤੇ ਹੈਗੇ ਇਹਨਾਂ ਦਾ ਤਰੀਕਾ ਇਹ ਸੀ ਕਿ ਇਹ ਡਾਊਨ ਪੇਮੈਂਟ ਦੇ ਕੇ 15,000 ਦਾ ਡਾਊਨ ਪੇਮੈਂਟ ਦੇ ਕੇ ਇਹ ਸ਼ੋਰੂਮ ਤੋਂ ਗੱਡੀ ਕਢਾਉਂਦੇ ਸੀਗੇ ਅਤੇ ਜਾਲੀ ਕਾਗਜ਼ਾਤ ਬਣਾ ਕੇ ਉਹ ਬੈਂਕ ਇੰਪਲੋਈਜ਼ ਤੋਂ ਵੈਰੀਫਾਈ ਕਰਾਉਂਦੇ ਸੀ ਔਰ ਇਸ ਤਰ੍ਹਾਂ ਇਹਨਾਂ ਨੇ ਸ਼ਹਿਰ ਦੇ ਵਿੱਚ ਘੱਟੋ ਘੱਟ 150 ਵਹੀਕਲ ਇਹਨਾਂ ਨੇ ਸਪਲਾਈ ਕੀਤੇ ਹੈ 150 ਵਹੀਕਲ ਵਿੱਚੋਂ ਅਸੀਂ 37 ਵਹੀਕਲਸ ਬਰਾਮਦ ਕੀਤੇ ਹੈਗੇ ਇਹਦੇ ਵਿੱਚ ਦੋ ਇੰਪਲੋਈਜ਼ SDFC ਬੈਂਕ ਦੇ ਵੀ ਹੈ ਅਸੀਂ ਉਹਨਾਂ ਨੂੰ ਅਰੈਸਟ ਕਰਨਾ ਹੈਗਾ ਅਤੇ ਇੱਕ ਵਿਅਕਤੀ ਉਹ ਹੈਗਾ ਕਿ ਜਿਹੜਾ ਕਿ ਜਾਲੀ ਕਾਗਜ਼ਾਤ ਬਣਾਉਂਦਾ ਸੀ ਇਹ ਜਿਹੜਾ ਸਾਰਾ ਕੰਮ DCP ਇਨਵੈਸਟੀਗੇਸ਼ਨ ਇਹਨਾਂ ਦੀ ਟੀਮ ਨੇ ਕੀਤਾ ਹੈ ਔਰ ਸਾਨੂੰ ਉਮੀਦ ਹੈ ਕਿ ਬਾਕੀ ਜਦੋਂ ਬੰਦੇ ਫੜੇ ਜਾਣਗੇ ਉਹਨਾਂ ਕੋਲੋਂ ਅਸੀਂ ਔਰ ਵਹੀਕਲ ਬਰਾਮਦ ਕਰਾਂਗੇ ਇਹ ਕਿ ਰਾਜੀਵ ਕੁਮਾਰ ਹੈ ਲੋਕਲੀ ਹੈਗਾ ਰਹਿਣ ਵਾਲਾ ਔਰ ਪਿਛਲੇ 1.5 ਸਾਲ ਤੋਂ ਇਹ ਕੰਮ ਕਰ ਰਿਹਾ ਸੀ ਔਰ ਇਹ ਸਾਰੇ ਜਿਹੜੇ ਵਹੀਕਲਸ ਹੈ ਆਲਮੋਸਟ ਨਏ ਹੈਗੇ ਔਰ ਇਹ ਵਹੀਕਲ 15,000 ਡਾਊਨ ਪੇਮੈਂਟ ਦੇਣ ਤੋਂ ਬਾਅਦ ਲੈ ਲੈਂਦੇ ਸੀਗੇ ਔਰ ਇਸ ਵਹੀਕਲ ਨੂੰ ਇਹ 35,000 40,000 ਦੇ ਵੇਚਦੇ ਸੀਗੇ ਤਾਂ ਹਰੇਕ ਵਹੀਕਲ 'ਤੇ ਇਹਨਾਂ ਨੂੰ 20-25,000 ਮਿਲਦਾ ਸੀਗਾ ਔਰ ਉਹ ਪੈਸੇ ਮਿਲਣ ਤੋਂ ਬਾਅਦ ਫਰਦਰ ਫਿਰ ਨਵਾਂ ਵਹੀਕਲ ਉਹ ਲੈਂਦੇ ਸੀਗੇ ਇਹਨਾਂ ਦੇ ਖਿਲਾਫ਼ ਕੋਈ ਮਾਮਲੇ ਦਰਜ ਨਹੀਂ ਹੈ ਪਹਿਲੇ ਔਰ ਇਹ ਪਹਿਲਾਂ ਇਹਨਾਂ ਦਾ ਕ੍ਰਾਈਮ ਹੈਗਾ ਔਰ ਇਹ ਲੱਗਦਾ ਹੈ ਕਿ ਇੱਕ ਔਰਗਨਾਈਜ਼ਡ ਇਹਨਾਂ ਦਾ ਤਰੀਕਾ ਹੈ ਇਹ ਕ੍ਰਾਈਮ ਕਰਨ ਦਾ ਇਹਨਾਂ ਦਾ ਕੰਮ ਚੱਲ ਰਿਹਾ ਸੀ ਪਿਛਲੇ 1 ਸਾਲ ਤੋਂ ਲੁਧਿਆਣਾ ਤੋਂ ਅਨੁਪਮ ਮਹਿੰਦਰੂ ਦੀ ਰਿਪੋਰਟ ਚੈਨਲ ਪੰਜਾਬ ਨਿਊਜ਼